नमस्कार, सत श्री अकाल, आदाब। लुधियाना शहर के विच एतवार की सवेर बड़ी ही एक मंदभागी सवेर बन के आई, जिस दे विच कई परिवार के जी जिहड़े अख खोलते ही इस दुनिया नूं अलविदा कह गए, जबकि ओ जीआं दा कोई कसूर ही नहीं सी। इहो जिहे परिवार सीगे कि जिहड़े एक नवीं सवेर की उड़ीक च निकले, पर हालात ये हुए कि उन्हां नूं नहीं पता सी कि कुछ ही समा दे विच वो इस दुनिया नूं अलविदा कह जाणगे। तो सब तो वड्डी गल, इन्नी मंदभागी गल कि उस दे विच वड्डे ही नहीं, कई निक्के निक्के न्याणे भी सीगे। इस सारी घटना लुधियाना दे ग्यासपुरा वार्ड नंबर 30 दे विच होई। ग्यासपुरा जिहड़ा कि एक फैक्ट्रियां दा इलाका हैगा, इत्थे इंडस्ट्री चलदी है। सो अज पहुंचे असीं इस इलाके दे जिहड़े काउंसलर हैगे आ उन्हां कोलों जांच लैण लई, जमीनी हकीकत जाण लई, क्योंकि हर पिछले लंबे समय तो यह रौला पाते आ रहे हैं, पर इन्हां दी आवाज़ हमेशा दब दित्ती जाती है। सो गलबात करते हैं वार्ड नंबर 30 दे जिहड़े काउंसलर है, जिहड़े जसपाल सिंह ग्यासपुरा नाल, पुछदे हैं कि की है मामला, अज दी हकीकत की है, अज दा गुनाहगार कौन है। सत श्री अकाल भीर जी। मैं जसपाल सिंह ग्यासपुरा जी, काउंसलर ते ओपोजिशन लीडर म्यूनसिपल कारपोरेशन लुधियाना। अज दी हालात दे पहलां सब तो पहलां बहुत दुखदाई अज साडी घटना हुई है। मेरे पार्टी प्रधान सर सुखबीर सिंह बादल जिहड़े खुद सदमे च ने, उन्हां दे चार पंज फोन आ चुके ने भी की होया, क्यों होया, सारी प्रेस तो फोन आई जा रहे हैं, पर मैं ये दसन लगे कदे गुरेज नहीं करता। मेरे पिता जी भी मेहर रहे ने, मैनू भी 10 साल लगे हुण काउंसल करदे, कि पिछले 5 साल दे पीरियड दे विच मैं तुहाडे मीडिया राहीं दसना चाहुंदा, सारे लुधियाने नहीं पूरे वर्ल्ड च भजायो, मेरा जिहड़ा इंडस्ट्री एरिया सी है, पिछले 5 साल च मैं ओपोजिशन दा लीडर होण दे नाते बोल बोल थक गया कि फैक्ट्रियां दी लाइनां चैक कर लो। 11 चिट्ठियां लिखतियां मैं कैप्टन अमरिंदर सिंह मुख्यमंत्री तो लैके हुण तक, 11 किसी चिट्ठी का मैनू जवाब नहीं मिलिया कि इंडस्ट्री का जिहड़ा गंदा पानी है, जिहड़ा इहदा तपदिक पानी है, जिहड़ा इहदा बहुत ज़्यादा कह दिंदे एसिड वाला पानी है, वह सारिया जिहड़ियां डाइंग यूनिट्स है, दूजिया प्लेटड यूनिट्स है, सारा कुछ साढ़े रेजिडेंट सीवरेज पा दिंदियां जी। अज उहदा ही इह देखो, अज भी जो मैं बोल रहा ना, मैं मीडिया रही इहनू भी दबा लैणा, क्योंकि बड़े आदमी ने, बड़ा माफिया है, ग्रोह बड़ा बड़ा है, बहुत बड़ा माफिया है डैंग यूनिट चो, जिहड़ा रात नूं शनिवार ते ऐतवार पानी चकदा है और जाके साडे सीवरेज दे मेन होल चकदा है और उहदे विच चोरी 12-12 हज़ार लीटर पाया जांदा, उहदी गैस बणे, उहदे नाल बंदे मरन, उहदे नाल लाइनां सड़ जाण, कोई नहीं सुणदा, ना ही कदे किसी ने कोई चैक करन दी कोशिश कीती है। मैनू लगदा करनी हुण वी नहीं, पोल्यूशन बोर्ड नूं 8 चिट्ठियां लिखतियां, पोल्यूशन बोर्ड दा बंदा कोई मैनू पुछण नहीं आया ਵੀ ਤੂੰ ਯਾਰ ਚਿੱਠੀਆਂ ਲਿਖ ਲਿਖ ਕੇ ਸਾਨੂੰ ਕਿਉਂ ਪਾਈ ਜਾਂਦਾ, ਕਿਉਂਕਿ ਉਹ ਬੰਦੇ ਹੀ ਐਡੇ ਵੱਡੇ ਆ, ਉਹ ਫੈਕਟਰੀਆਂ ਵਾਲੇ ਐਡੇ ਵੱਡੇ ਆ, ਉਹ ਸਰਗਨਾ ਐਡਾ ਵੱਡਾ, ਅੱਜ ਉਹਦਾ ਸ਼ਿਕਾਰ ਹੋਏ ਨੇ ਆਹ 10-11 ਜਾਨਾਂ। ਗਿਆਸਪੁਰੇ ਜੀ, ਮੈਂ ਜੇ ਜਿੱਥੇ ਤੱਕ ਮੀਡੀਆ 'ਚ ਖਬਰਾਂ ਆ ਰਹੀਆਂ ਨੇ, ਪ੍ਰਸ਼ਾਸਨ ਕਹਿ ਰਿਹਾ ਹੈ, ਉੱਥੇ ਤਾਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਕਿ ਕੋਲਡ ਸਟੋਰੇਜ ਦੇ ਵਿੱਚ ਗੈਸ ਲੀਕ ਹੋਈ ਹੈ ਅਤੇ ਉਸ ਤੋਂ ਬਾਅਦ ਬੰਦੇ ਮਰੇ ਹੈ। ਕਿੱਡਾ ਵੱਡਾ ਝੂਠ ਆ। ਦੇਖੋ, ਕੋਲਡ ਸਟੋਰੇਜ, ਪਹਿਲੀ ਗੱਲ ਤਾਂ ਉਹਨਾਂ ਦਾ ਘਰ 100 ਗਜ਼ 'ਚ ਹੈ, 100 ਗਜ਼ 'ਚ ਕੋਲਡ ਸਟੋਰੇਜ ਕਿਵੇਂ ਲੱਗ ਗਿਆ? ਉਹ ਵਿਚਾਰਾ ਬੰਦਾ ਇੱਕ ਫਰਿੱਜਰ ਦੇ ਵਿੱਚ ਦੁੱਧ ਰੱਖ ਕੇ ਵੇਚਦਾ, ਗਰੀਬ ਆਦਮੀ, ਗੋਇਲ ਵਾਲੇ ਨੇ ਉਹ, ਮੇਰੇ ਵਾਰਡ ਦੇ ਵਿੱਚ ਹੀ ਪੈਂਦੇ ਨੇ, ਉਹ ਦੁੱਧ ਵੇਚਦਾ, ਜੇਕਰ ਦੁੱਧ ਵਾਲੀ ਜਿਹੜੀ ਉਹਨਾਂ ਦੀ ਫ੍ਰੀਜ ਕਰਨ ਵਾਲੀ ਫਰਿੱਜਰ ਹੈ, ਉਹਦੇ ਵਿੱਚ ਤਾਂ ਨਾਈਟ੍ਰੋਜਨ ਗੈਸ ਹੁੰਦੀ ਹੈ, ਨਿਕਤਾ ਅਸੀਂ ਪੜ੍ਹਿਆ, ਉਹਦੇ ਨਾਲ ਬੰਦਾ ਮਰ ਜੂ, ਉਹਦੇ ਨਾਲ 4 ਘਰਾਂ ਦਾ ਘਰ ਛੱਡ ਕੇ ਘਰ ਦੇ ਬੰਦੇ ਮਰ ਜਾਣਗੇ, ਉਹਦੇ ਨਾਲ ਰੋਡ 'ਤੇ ਡਿੱਗ ਕੇ ਬੰਦੇ ਮਰ ਜਾਣਗੇ, ਫਰਿੱਜਰ ਦੇ ਨਾਲ, ਕੋਈ ਕੋਲਡ ਸਟੋਰੇਜ ਨਹੀਂ ਉੱਥੇ, ਕਿਹੜਾ ਕੋਲਡ ਸਟੋਰੇਜ ਹੈ? 100 ਗਜ਼ ਕੋਲਡ ਸਟੋਰੇਜ ਕਿਵੇਂ ਲੱਗ ਜੂਗਾ? 90 ਗਜ਼ 'ਚ 90 ਵੀ ਨਹੀਂ ਹੋਣੀ, 50 ਗਜ਼ ਜਗ੍ਹਾ। ਅਤੇ ਤੁਹਾਡੇ ਕਹਿਣ ਦਾ ਮਤਲਬ, ਤੁਸੀਂ ਸਰੇਆਮ ਆਰੋਪ ਲਗਾ ਰਹੇ ਹੋ ਕਿ ਸਾਰਾ ਦਾ ਸਾਰਾ ਪ੍ਰਸ਼ਾਸਨ ਗੁੰਮਰਾਹ ਕਰ ਰਿਹਾ ਕਿਸੇ, ਮਤਲਬ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਉਹ ਐਕਚੁਅਲ 'ਚ ਗੁੰਮਰਾਹ ਕਰ ਰਿਹਾ, ਦੁਨੀਆ ਨੂੰ ਬੇਵਕੂਫ਼ ਬਣਾਇਆ ਜਾ ਰਿਹਾ। ਬੇਵਕੂਫ਼ ਨਹੀਂ ਜੀ, ਮਹਾਂ ਬੇਵਕੂਫ਼। ਤੁਸੀਂ ਮੈਨੂੰ ਦੱਸੋ, ਇੱਕ 90 ਗਜ਼ ਦੇ ਵਿੱਚ ਬੰਦੇ ਨੇ ਫਰਿੱਜਰ ਰੱਖਿਆ 50 ਗਜ਼ ਦੀ ਦੁਕਾਨ ਦੇ ਵਿੱਚ, ਉਦੋਂ ਤੋਂ 5000 ਗਜ਼, 4000 ਗਜ਼ ਦੂਰ, 4-4 ਕਾਰ ਪਲਾਟ ਛੱਡ ਕੇ ਦੂਰ ਬੰਦੇ ਬੇਹੋਸ਼ ਹੋ ਕੇ ਮਰੀ ਗਏ ਗੈਸ ਨਾਲ। ਇੰਨੀ ਗੈਸ ਹੋ ਗਈ ਫਰਿੱਜ ਦੀ, ਫਰਿੱਜ ਦੀ ਇੰਨੀ ਗੈਸ ਹੁੰਦੀ ਹੈ, ਨਾਈਟ੍ਰੋਜਨ ਗੈਸ ਨਾਲ ਕਿਵੇਂ ਮਰ ਜਾਣਗੇ? ਇਹ ਘਟਨਾ ਕਿੰਨੇ ਕੁ ਵਜੇ ਦੀ ਹੈ? ਇਹ ਘਟਨਾ ਜੀ ਸਵੇਰੇ 7 ਵਜੇ ਤੋਂ ਬਾਅਦ ਦੀ ਹੈ, ਪੌਣੇ ਸੱਤ ਵਜੇ ਉੱਥੋਂ ਇੱਕ ਬੰਦਾ ਮੈਨੂੰ, ਜਿਨ੍ਹਾਂ ਨੇ ਆਪਣੀ ਜ਼ਬਾਨ ਦਬ, ਕਿਉਂਕਿ ਸਾਰੇ ਡਰਦੇ ਆ ਜੀ ਇੱਥੇ ਮਾਫੀਆ ਤੋਂ, ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਦੁੱਧ ਲੈ ਕੇ ਆਇਆ ਗੋਇਲ ਸਾਹਿਬ ਤੋਂ, ਆਪ
आप दुद्ध लेके आया बंदा 7:45 बिल्कुल ठीक सी जी। कोई उत्थे गैस नहीं सी असल च जी, सामने टक्कण दे विचों कोई गैस दे कहिंदे आ वी गैस लीक हो रही सी, गैस चढ़ रही सी, कोई बंदे ने रात नूं टक्कण उहनां टक्कणां दे विच ही पानी छड्डिया जिहड़ा कि पानी बहुत ज़्यादा जहरीला सी। ओके। वो पानी क्योंकि वह टक्कण तो दूसरे टक्कण साढ़े 70 फुट की दूरी पर आ, 70 फुट की दूरी से सारी गैस ना बंदे मरे आ। ओके। ये कही जा रहे जी वह कोल्ड स्टोरेज ना मर गए। पर मैं गलबात करांगा, तुसी मैनू कह रहे हो कि डाइंगा दा पानी जहरीला पानी इत्थे सुटिया जा रहा है, पर जे मैं तुहाडे इलाके दे विच जावां ते इत्थे डाइंगा नहीं इलैक्ट्रोप्लेटिंग दे यूनिट्स ज़्यादा लगे होंदे। सो जिहड़ा इदां तां नहीं कि जिवें इलैक्ट्रोप्लेटिंग दे यूनिटां दा ओह पानी होवे जहरीला, क्योंकि उत्थे वी बहुत सारे कैमिकल घातक कैमिकल इस्तेमाल होंदे। इलैक्ट्रोप्लेटिंग देखो जी, मैनू इंडस्ट्री बारे ज़्यादा नॉलेज नहीं, इलैक्ट्रोप्लेटिंग दा पानी ओह वी जहरीला, डाइंग दा पानी वी जहरीला, जिहड़े बंदे टैंक दे विच टैंकरां च पानी भर के लिआउंदे आ सानू नहीं पता वह पानी इलैक्ट्रोप्लेटिंग दा हैगा जां डाइंग दा, पर वह जहरीला ही पानी है। इत्थे तुहानू मैं दस दवां हुण मैं की मूँह खोलां कि 5 साल दे दौरान साढ़े आले दुआले हस्पतालां दे विच देख लो सारे बच्चियां दे इत्थे निकल निकल के पानी च उन्हां दे पैर गले पए ने, इन्ना पानी इत्थे गंदा। ਇਹ ਗੰਦਾ ਇਹ ਅੱਜ ਦਾ ਹਾਦਸਾ ਨਹੀਂ, ਪਹਿਲਾ ਹਾਦਸਾ ਨਹੀਂ ਮੇਰੇ ਵਾਰਡ 'ਚ, ਇਹ ਚੌਥਾ ਪੰਜਵਾਂ ਹੈ। ਹਾਂਜੀ, ਮੈਨੂੰ ਯਾਦ ਹੈ ਕਿ ਪਿਛਲੇ ਸਾਲ ਵੀ ਸ਼ਾਇਦ ਇੱਦਾਂ ਦਾ ਇੱਕ ਹਾਦਸਾ ਹੋਇਆ ਸੀ, ਕੋਈ ਕੋਲਡ ਸਟੋਰੇਜ 'ਚੋਂ ਗੈਸ ਲੀਕ ਹੋਈ ਸੀ, ਮੱਕੜ ਹਾਂ ਕੋਲਡ ਸਟੋਰੇਜ ਗੈਸ ਉਹ ਲੀਕ ਹੋਈ ਸੀ ਉਹ ਵੀ ਸੀ। ਉਦੋਂ ਬਿਨਾਂ ਮੱਕੜ ਕਲੋਨੀ ਸਾਡੇ ਡਾਇਰੀਆਂ ਨਾਲ 3 ਵਾਰ ਬੰਦੇ ਮਰ ਗਏ ਜੀ, ਗੰਦਾ ਪਾਣੀ ਆਉਣਾ। ਇਹ ਗੰਦਾ ਪਾਣੀ ਕਿਹਦੇ ਨਾਲ ਆਉਂਦਾ? ਇਹ ਗੰਦਾ ਪਾਣੀ ਜਿਹੜਾ ਛੱਡਦੇ ਆ ਜੀ, ਇਹ ਗੰਦਾ ਪਾਣੀ ਛੱਡਦੇ ਆ ਸਾਡੇ ਜਿਹੜੇ ਪਾਈਪ ਆ ਉਹ ਫਟ ਜਾਂਦੇ ਆ ਥੱਲਿਓ, ਉਹਦੇ ਨਾਲ ਗੰਦਾ ਪਾਣੀ ਆਇਆ, ਮੱਕੜ ਕਲੋਨੀ 'ਚ ਬਿਮਾਰੀ ਲੱਗੀ, ਉਦੋਂ 10-20 ਬੱਚੇ ਮਰੇ। ਹਰ ਸਾਲ ਡਾਇਰੀ ਨਾਲ ਪਤਾ ਨਹੀਂ ਕਿੰਨੇ ਕੁ ਬੱਚੇ ਜੂਨ ਜੁਲਾਈ 'ਚ ਬਰਸਾਤਾਂ 'ਚ ਮਰਦੇ ਨੇ। ਇਹ ਪਾਣੀ ਛੱਡਣੋਂ ਨਹੀਂ ਹਟਦੇ, ਪ੍ਰਸ਼ਾਸਨ ਇਹਨਾਂ ਨੂੰ ਰੋਕਦਾ ਨਹੀਂ, ਅੱਜ ਉਹ ਇਹਦਾ ਹੀ ਇੱਕ ਰਿਜ਼ਲਟ ਆ। ਪਰ ਪ੍ਰਸ਼ਾਸਨ ਨੂੰ ਕੀ ਲਾਲਚ ਹੈ ਜੀ, ਪ੍ਰਸ਼ਾਸਨ ਤਾਂ ਆਏ ਦਿਨ ਤੁਸੀਂ ਦੇਖੋ ਨਗਰ ਨਿਗਮ ਦੇ ਇਸ ਟਾਈਮ ਤਾਂ ਪੂਰੀ ਮੁਹਿੰਮ ਚੱਲ ਰਹੀ ਹੈ, ਆਏ ਦਿਨ ਡਾਇੰਗਾਂ ਫੜੀਆਂ ਜਾ ਰਹੀਆਂ, ਜ਼ਮੀਨ ਦੇ ਥੱਲੋਂ ਬਾਈਪਾਸ ਕਰਨ ਵਾਲੇ ਇਲੈਕਟ੍ਰੋਪਲੇਟਿੰਗ ਯੂਨਿਟ ਫੜੇ ਜਾ ਰਹੇ, ਫਿਰ ਤੁਸੀਂ ਕਿਉਂ ਕਹਿ ਰਹੇ ਹੋ ਕਿ ਪ੍ਰਸ਼ਾਸਨ 'ਤੇ ਕਿੱਦਾਂ ਤੁਸੀਂ ਆਰੋਪ ਲਗਾ ਰਹੇ ਹੋ? ਮੇਰੇ ਇੰਡਸਟਰੀ ਏਰੀਆ ਸੀ ਤੋਂ ਵਿੱਚ ਕੰਗਣ ਵਾਲ ਦੇ ਵਿੱਚ ਮੈਂ ਸ਼ਰਿਆਮ ਆਰੋਪ ਲਾ ਰਿਹਾ, ਇੱਕ ਇਲੈਕਟ੍ਰੋਪਲੇਟਿੰਗ ਇਹਨਾਂ ਨੇ ਕੋਈ ਫੈਕਟਰੀ ਦਾ ਪਾਣੀ ਫੜਿਆ ਹੋਵੇ, ਇੱਕ ਵੀ ਡਾਇੰਗ ਦਾ ਪਾਣੀ ਫੜਿਆ ਹੋਵੇ ਜਿਹੜਾ ਮੇਰੇ ਪਾਣੀ ਦੇ ਵਿੱਚ ਆ, ਮੈਨੂੰ ਦਿਖਾ ਦੇਣ। ਕਿਉਂ? ਕਿਉਂਕਿ ਮੈਂ ਤਾਂ 5 ਸਾਲ ਦਾ ਸ਼ਿਕਾਇਤਾਂ ਕਰੀ ਜਾ ਰਿਹਾ ਜੀ, 5 ਸਾਲ ਦਾ ਮੈਂ ਸ਼ਿਕਾਇਤਾਂ ਕਰੀ ਜਾ ਰਿਹਾ, ਪਰਟੀਕੁਲਰ ਨੇਮ ਦੀ ਨਹੀਂ ਕਰਦਾ ਵੀ ਚੈੱਕ ਕਰ ਲਓ ਰੈਜ਼ੀਡੈਂਸ ਸੀਵਰੇਜ ਦੇ ਵਿੱਚ ਪਾਣੀ ਇੰਨਾ ਗੰਦਾ ਕਿਉਂ ਪਾਉਂਦੇ ਆ, ਕਿਹੜੇ ਲੋਕ ਪਾਉਂਦੇ ਨੇ, ਮੋਟਰਾਂ ਰਾਹੀਂ ਖੋਲ੍ਹ ਖੋਲ੍ਹ ਕੇ ਪਾਉਂਦੇ ਨੇ, ਕਈ ਜਗ੍ਹਾ ਮੌਕੇ ਵੀ ਦਿਖਾਏ ਨੇ, ਪਰ ਨਹੀਂ ਸਾਡੇ ਨਹੀਂ ਮੁਲਾਜ਼ਮ ਮੰਨਦੇ। ਗੱਲਬਾਤ ਕਰੀਏ ਤਾਂ ਮੈਨੂੰ ਯਾਦ ਆ ਗਿਆ ਤੁਹਾਡੀ ਗੱਲਾਂ ਤੋਂ ਕਿ ਬਰਸਾਤਾਂ ਦੇ ਵਿੱਚ ਤਾਂ GT ਰੋਡ 'ਤੇ ਵੀ ਪਾਣੀ ਇੰਨਾ ਗੰਦਾ ਹੁੰਦਾ ਕਿ ਉਹਦੇ ਵਿੱਚ ਦਿਖਦਾ ਲਾਲ ਪਾਣੀ ਹੁੰਦਾ, ਦਿਖਦਾ ਹੁੰਦਾ ਕਿ ਉਹ ਜਿਹੜਾ ਹੈਗਾ ਪਾਣੀ ਦੇ ਵਿੱਚ ਕੈਮੀਕਲ ਹੈਗਾ, ਪਰ ਜਿਵੇਂ ਤੁਸੀਂ ਕਾਊਂਸਲਰ ਹੋ ਤਾਂ ਤੁਹਾਡੀ ਬਿਲਕੁਲ ਨਹੀਂ ਚੱਲਦੀ ਇੱਥੇ? ਬਿਲਕੁਲ ਨਹੀਂ ਜੀ, ਇਹਨਾਂ ਸਰਗਣਾਂ ਦੇ ਅੱਗੇ, ਇਹਨਾਂ ਅਮੀਰ ਆਦਮੀਆਂ ਦੇ ਅੱਗੇ, ਇਹਨਾਂ ਦੇ ਅੱਗੇ ਤਾਂ ਜੀ ਜਿਵੇਂ ਹੀ ਮੈਂ ਤਾਂ ਐਡਮਿਟ ਕਰਦਾ ਕਿ ਵਮੇ ਬੇਬਸ ਹਾਂ ਮੈਂ। ਅੱਛਾ ਜੀ, ਮੈਂ ਇੱਕ ਆਪੋਜੀਸ਼ਨ ਦਾ ਲੀਡਰ ਹਾਂ, ਮੇਰੇ ਪਿਤਾ ਜੀ ਤੁਹਾਡੇ ਪਿਤਾ ਜੀ ਜਿਵੇਂ ਮੇਅਰ ਸਾਹਿਬ ਵੀ ਰਹੇ ਹੈ, ਤੁਸੀਂ ਕਿਹਾ ਕਿ 30 ਸਾਲਾਂ ਤੋਂ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲ ਰਿਹਾ, ਅਤੇ ਇਸ ਦੌਰਾਨ 'ਚ ਹੀ ਰਹੇ ਹੈ ਤੁਹਾਡੇ ਫਾਦਰ ਸਾਹਿਬ ਵੀ ਮੇਅਰ, ਅਤੇ ਕੀ ਉਦੋਂ ਵੀ ਨਹੀਂ ਆਪਣੀ ਚੱਲੀ ਇੰਨੇ ਤਾਕਤਵਰ ਆਏ ਬਾਹੂਬਲੀ? ਨਹੀਂ ਜੀ, ਉਦੋਂ ਤਾਂ ਚਲਾ ਲੈਂਦੇ ਸੀਗੇ, ਇੰਨੇ ਤਾਕਤਵਰ ਨਹੀਂ ਸੀ। ਆਹ 5-7 ਸਾਲਾਂ ਤੋਂ ਇਹਨਾਂ ਨੇ ਜ਼ਿਆਦਾ ਖੁੱਲ੍ਹੇਆਮ ਮਾਫੀਆਂ ਨੇ ਸਾਰਾ ਕੁਝ ਸ਼ੁਰੂ ਕੀਤਾ। ਜਦੋਂ ਮੇਰੇ ਪਿਤਾ ਜੀ ਮੇਅਰ ਸੀ ਉਦੋਂ ਥੋੜ੍ਹਾ ਬਹੁਤਾ ਕਦੇ ਇਹ ਪਾਣੀ ਛੱਡਦੇ ਸੀ, ਪਰ ਹੁਣ ਤਾਂ ਹਰ ਦੇਖੋ ਮੈਂ ਸ਼ਨੀ ਐਤਵਾਰ ਕਹਿਣਾ, ਮੇਰੇ ਹਾਊਸ ਦੀਆਂ ਤੁਸੀਂ ਰਿਕਾਰਡਿੰਗਾਂ ਕੱਢ ਲਓ, ਮੈਂ ਹਰ ਵਾਰ ਕਹਿਣਾ ਹਰ ਮੀਟਿੰਗ ਵੀ ਸ਼ਨੀ ਐਤਵਾਰ ਨੂੰ ਸਾਡੀ ਕਾਰਪੋਰੇਸ਼ਨ ਕੋਈ ਟੀਮ ਲਾਵੇ ਆ ਕੇ ਪਾਣੀ ਸੁੱਟਦੇ ਆ ਸਾਡੇ ਸੀਵਰੇਜਾਂ ਦੇ ਵਿੱਚ। ਅੱਜ ਇਹ ਐਤਵਾਰ ਹੈ, ਅੱਜ ਐਤਵਾਰ ਵਾਲੇ ਦਿਨ ਹੀ ਇਹ ਹੋਈ ਹੈ। ਦੇਖੋ ਕੋਈ ਵੀ ਰਿਜ਼ਲਟ ਕੱਢਣ, ਮੈਨੂੰ ਕੱਢ ਕੇ ਦਿਖਾ ਦੇਣ, ਇਹੀ ਰਿਜ਼ਲਟ ਨਿਕਲਣਾ ਡਾਇੰਗ ਦਾ ਜਾਂ ਇਲੈਕਟ੍ਰੋਪਲੇਟਿੰਗ ਦਾ ਪਾਣੀ ਸੁੱਟਿਆ ਹੋਊ ਕਿਸੇ ਨੇ, ਮੈਂ ਫੁਟੇਜ ਵੀ ਕਢਾ ਲੈਣਾ। ਚੈਲੰਜ ਕਰ ਰਹੇ ਹੋ ਤੁਸੀਂ? ਬਿਲਕੁਲ ਚੈਲੰਜ ਕਰ ਰਹੇ ਹਾਂ, ਇਹਦਾ ਹੀ ਪਾਣੀ ਹੈ, ਇਹਦੀ ਉਹ ਗੈਸ ਹੈ। ਐਂ ਤਾਂ ਨਹੀਂ ਕਿ ਤੁਸੀਂ ਆਪੋਜੀਸ਼ਨ ਦੇ ਕਾਊਂਸਲਰ ਹੋ ਅਤੇ ਤਾਂ ਕਰਕੇ ਜਿਵੇਂ ਬੰਦੇ ਨੂੰ ਹੁੰਦਾ ਇਹੋ ਜਿਹੇ, ਮਤਲਬ ਦੇਖੋ ਬੜੀ ਮੰਦਭਾਗੀ ਘਟਨਾ ਹੋਈ ਹੈ, ਇਹੋ ਜਿਹੇ ਟਾਈਮ 'ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਸੰਦੀਪ ਸ਼ਰਮਾ ਜੀ, ਰਾਜਨੀਤੀ ਨਾ ਤਾਂ ਹੁਣ ਵੋਟਾਂ ਚੱਲਦੀਆਂ ਨੇ, ਇੱਕ ਗਰੀਬ ਦਾ ਬੱਚਾ ਮਰ ਗਿਆ ਜਿਹੜੇ ਸਾਰੀ ਉਮਰ 30-30 ਸਾਲ ਹੋ ਗਏ ਮੈਨੂੰ ਵੋਟਾਂ ਪਾਉਂਦੇ ਨੇ, ਮੈਂ ਉਹਨਾਂ ਨਾਲ ਕੀ ਰਾਜਨੀਤੀ ਕਰਨੀ ਹੈ? ਮੇਰੀਆਂ 5 ਸਾਲ ਦੀਆਂ ਰਿਕਾਰਡਿੰਗ ਕੱਢੋ ਹਾਊਸ ਦੇ ਵਿੱਚ, 5 ਸਾਲ ਹੋ ਗਏ ਹਾਊਸ ਦੇ ਰਿਕਾਰਡਿੰਗ ਕਰਦੇ। ਸਵੇਰ ਦਾ ਤੁਸੀਂ ਇਹ ਮੰਦਭਾਗੀ ਘਟਨਾ ਹੋਣ ਤੋਂ ਬਾਅਦ ਕਿਹਨੂੰ ਕਿਹਨੂੰ ਪ੍ਰਸ਼ਾਸਨ ਦੇ ਵਿੱਚ ਫੋਨ? ਸਾਰਿਆਂ ਨੂੰ ਪ੍ਰਸ਼ਾਸਨ 'ਚ ਫੋਨ ਕੀਤਾ, ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਕੀਤਾ, ਕਈਆਂ ਨੇ ਚੱਕਿਆ ਨਹੀਂ, ਸੁੱਤੇ ਪਏ ਸੀ। ਪਰ ਮਾਨਯੋਗ ਕਮਿਸ਼ਨਰ ਸਾਹਿਬ ਸ਼ਾਇਨਾ ਅਗਰਵਾਲ ਜੀ ਦਾ ਮੈਨੂੰ 2 ਵਾਰ ਫੋਨ ਆਇਆ। ਅੱਛਾ ਵੀ ਜਸਪਾਲ ਜੀ,
ਮੈਨੂੰ ਤੁਸੀਂ ਦੱਸੋ ਪਾਣੀ ਕੌਣ ਸਿੱਟਦਾ, ਮੈਂ ਫੁਟੇਜ ਵੀ ਕਢਾ ਕੇ ਦਊਂਗਾ। ਅੱਛਾ, ਉਹਨਾਂ ਨਾਲ ਇਹ ਗੱਲਾਂ ਹੋਈਆਂ? ਮੇਰੀਆਂ ਦੋ ਗੱਲਾਂ ਹੋਈਆਂ, ਮੈਂ ਨਹੀਂ ਮੰਨਦਾ, ਮੈਂ ਕਦੇ ਨਹੀਂ ਮੰਨੂਗਾ ਵੀ ਇਹ ਇੱਕ ਫ੍ਰੀਜ਼ਰ ਦੇ ਫ੍ਰੀਜ਼ਰ। ਤੁਸੀਂ ਇਹਨੂੰ ਚੈਲੇਂਜ ਕਰ ਰਹੇ ਹੋ ਕਿ ਸਾਰਾ ਪ੍ਰਸ਼ਾਸਨ, ਦੇਸ਼ ਦਾ ਮੀਡੀਆ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਇਹ ਕਿਸੇ ਕੋਲਡ ਸਟੋਰੇਜ ਦੇ, ਕਿਸੇ ਅਮੋਨੀਆ ਗੈਸ ਦੇ ਨਾਲ ਨਹੀਂ ਹੋਈ, ਬਲਕਿ ਇਹ ਸੀਵਰੇਜ ਦੇ ਵਿੱਚ ਡਾਇੰਗਾਂ ਜਾਂ ਇਲੈਕਟ੍ਰੋਪਲੇਟਿੰਗਾਂ ਦਾ ਜਿਹੜਾ ਕੈਮੀਕਲ ਵਾਲਾ ਜ਼ਹਿਰੀਲਾ ਪਾਣੀ ਸੁੱਟਣ ਨਾਲ। ਸਵੇਰੇ 3:30-4 ਵਜੇ ਉਹਨਾਂ ਨੇ ਪਾਣੀ ਸੁੱਟਿਆ, ਟੈਂਕਰਾਂ ਰਾਹੀਂ ਸੁੱਟਿਆ। ਮੈਂ ਉਹਦੀ ਫੁਟੇਜ ਕਢਾਊਂਗਾ, ਜੇ ਉਹ ਫੁਟੇਜ ਨਾ ਗੈਪ ਹੋਈ ਉਹਨਾਂ ਦੀ ਫੁਟੇਜ ਵੀ ਕਢਾ ਕੇ ਦਊਂ। ਟੈਂਕਰ ਕਿਹਦਾ? ਟੈਂਕਰ ਵਾਲਾ ਫੜ ਲਾਂਗੇ, ਉਹ ਤੋਂ ਪਤਾ ਲੱਗ ਜਾਏਗਾ ਪਾਣੀ ਕਿਹੜੀ ਫੈਕਟਰੀ ਦਾ ਸੀ। ਉਹਨਾਂ ਨੇ ਪਾਣੀ ਉੱਥੇ ਸੁੱਟਿਆ, ਉਹ ਪਾਣੀ ਓਵਰਫਲੋ ਹੋਇਆ। ਇੱਕਦਮ ਓਵਰਫਲੋ ਹੋ ਕੇ ਬੰਦਾ ਮਰ ਗਏ, 10 ਬੰਦੇ ਮਰ ਗਏ। ਮੈਂ ਤਾਂ 5 ਸਾਲ ਦਾ ਇੱਕੋ ਗੱਲ ਕਹੀ ਜਾਂਦਾ, ਸਾਡੇ ਸਾਹਮਣੇ ਆਹ ਦਿੱਲੀ ਰੋਡ ਅਪੋਲੋ ਦੇ ਅੱਗੇ ਲਾਲ ਪਾਣੀ 2-2 ਫੁੱਟ ਹਰ ਟਾਈਮ ਖੜਾ ਰਹਿੰਦਾ ਸੀ। ਹੁਣ ਇਹਨਾਂ ਨੂੰ ਮੈਂ ਜਦੋਂ ਸਖ਼ਤੀ ਕਰਨ ਲੱਗਿਆ, ਕਮਿਸ਼ਨਰ ਸਾਹਿਬ ਇੱਕ ਦਿਨ ਮੌਕੇ 'ਤੇ ਆ ਗਏ, ਡੀ ਸੀ ਸਾਹਿਬ ਆ ਗਏ, ਉਹਨਾਂ ਨੇ ਦੇਖਿਆ 10 ਦਿਨ ਬੰਦ ਕਰਤਾ। ਹੁਣ ਅੰਦਰ ਉਹਨਾਂ ਨੇ ਲਾਈਨਾਂ ਕਿਵੇਂ ਵਿੱਚ ਪਾਈਆਂ, ਮੈਂ ਤਾਂ ਅੰਦਰ ਵੜ ਨਹੀਂ ਸਕਦਾ। ਇੱਥੇ ਵੀ ਬਾਈਪਾਸ ਹੋ ਰਿਹਾ, ਸਾਰੀ ਜਗ੍ਹਾ ਬਾਈਪਾਸ ਹੋ ਰਿਹਾ ਜੀ, ਇਹ ਚੈੱਕ ਹੀ ਨਹੀਂ ਕਰ ਸਕਦੇ, ਪੌਂਚ ਚੈੱਕ ਹੀ ਨਹੀਂ ਕਰਦਾ। ਮੇਰੀ ਕਿਸੇ ਚਿੱਠੀ ਦਾ ਜਵਾਬ ਨਹੀਂ ਦਿੱਤਾ ਅੱਜ ਤੱਕ ਇਹਨਾਂ ਨੇ। ਪਰ ਜਿਵੇਂ ਲੁਧਿਆਣੇ 'ਚ ਤਾਂ ਐਡੇ ਵੱਡੇ ਵੱਡੇ JVR ਵਰਗੇ ਜਿਹੜੇ ਟ੍ਰੀਟਮੈਂਟ ਪਲਾਂਟ ਲੱਗੇ ਹੈ, ਅਤੇ ਫਿਰ ਵੀ ਉਸ ਤੋਂ ਬਾਅਦ ਇਹਨਾਂ ਨੂੰ ਕੀ ਲੋੜ ਹੈ ਸਿਵਰੇਜ 'ਚ ਪਾਉਣ? ਐਕਚੁਅਲ 'ਚ ਜੀ, ਜੋ ਮੈਨੂੰ ਜਿੰਨੀ ਕੁ ਮੈਂ ਨੌਲੇਜ ਲਈ ਹੈ ਸ਼ਿਕਾਇਤਾਂ ਕਰਨ ਤੋਂ ਬਾਅਦ, ਕਹਿੰਦੇ ਜਿਹੜਾ ਪਾਣੀ ਆ ਜਿਹੜੀ ਤੁਸੀਂ ਪਲੇਟਿੰਗ ਦਾ ਦੱਸਦੇ ਹੋ, ਇਲੈਕਟ੍ਰੋਪਲੇਟਿੰਗ ਦਾ ਪਾਣੀ ਆ ਜਾਂ ਡਾਇੰਗ ਦਾ ਗੰਦਾ ਪਾਣੀ ਆ, ਉਹਨਾਂ ਨੂੰ ਇਹਨਾਂ ਨੇ ਲਿਫਟ ਕਰਾ ਕੇ ਬਾਹਰ ਦੇਣਾ। ਰੈਜੀਡੈਂਟ ਸੀਵਰੇਜ 'ਚੋਂ ਪਾ ਨਹੀਂ ਸਕਦੇ ਕਿਤੇ ਵੀ ਸਿੱਟਣ, ਉਹ 'ਚ ਪੋਲਿਊਸ਼ਨ ਬੋਰਡ ਦੇ ਐਕਟ 'ਚ ਲਿਖਿਆ ਹੋਇਆ ਵੀ ਕਿਤੇ ਵੀ ਸਿੱਟਣ। ਉਹਨਾਂ ਨੂੰ ਇਸ ਚੀਜ਼ ਦਾ ਖਰਚਾ ਬਹੁਤ ਪੈਂਦਾ। ਇਹ ਜਿਹੜਾ ਟੈਂਕਰ ਵਾਲਾ ਮਾਫੀ ਆ, ਇਹ ਬੜਾ ਤਕੜਾ ਮਾਫੀ ਆ। ਇਹ ਉਹਨਾਂ ਨੂੰ ਕਹਿੰਦਾ ਵੀ ਅਸੀਂ ਤੁਹਾਡਾ ਪਾਣੀ ਚੱਕ ਕੇ ਲੈ ਕੇ ਜਾਵਾਂਗੇ, 50,000 ਰੁਪਏ ਟੈਂਕਰ ਦੇਣ, 1,00,000 ਰੁਪਏ ਟੈਂਕਰ ਦੇਣ। ਉਹ ਅਸੀਂ ਕਹਿੰਦੇ ਅਸੀਂ ਉਹ ਪਾਣੀ ਦਾ ਟੈਂਕਰ ਤੁਹਾਡਾ ਭਰ ਕੇ ਜਾਵਾਂਗੇ, ਅਸੀਂ ਉਹ ਜਿੱਥੇ ਮਰਜ਼ੀ ਸੁੱਟੀਏ, ਫੈਕਟਰੀਆਂ ਦੀ ਜ਼ਿੰਮੇਵਾਰੀ ਖਤਮ। ਗਿਆਸਪੁਰਾ ਜੀ, ਕੱਲ੍ਹ ਨੂੰ ਇੱਦਾਂ ਤਾਂ ਨਹੀਂ ਹੋਏਗਾ, ਤੁਸੀਂ ਕਹਿ ਰਹੇ ਸੀ ਤੁਹਾਡੀ ਜਿਹੜੀ ਆਵਾਜ਼ ਦਬਾ ਦਿੱਤੀ ਜਾਏਗੀ, ਕੱਲ੍ਹ ਨੂੰ ਤੁਹਾਡੇ ਇਲਾਕੇ ਦੇ ਹੀ ਚੰਗੇ ਬਾਹੂਬਲੀਆਂ ਦਾ ਜਾਂ ਰਸੂਖਦਾਰਾਂ ਦਾ ਤੁਹਾਡੇ 'ਤੇ ਪ੍ਰੈਸ਼ਰ ਪਵੇ, ਉਸ ਦਿਨ ਤੁਸੀਂ ਉਹ ਯੂ ਟਰਨ ਲੈ ਜਾਓ, ਤੁਸੀਂ ਕਹੋ ਕਿ ਨਹੀਂ ਮੈਨੂੰ ਭੁਲੇਖਾ ਲੱਗਿਆ। ਦੇਖੋ, ਜਸਪਾਲ ਸਿੰਘ ਗਿਆਸਪੁਰਾ ਨੂੰ ਨਾ ਤਾਂ ਕਦੇ ਭੁਲੇਖਾ ਲੱਗ ਸਕਦਾ, ਨਾ ਮੈਂ ਜੇ ਯੂ ਟਰਨ ਲੈਣਾ ਹੁੰਦਾ ਮੈਂ 5 ਸਾਲ ਦਾ ਨਹੀਂ ਲਿਆ। 5 ਸਾਲ ਦੀਆਂ ਚਿੱਠੀਆਂ ਲਿਖੀਆਂ ਨਾ ਮੁੱਖ ਮੰਤਰੀ ਅਮਰਿੰਦਰ ਸਿੰਘ ਨੂੰ, ਚਿੱਠੀਆਂ ਲਿਖੀਆਂ 5 ਸੈਕਟਰੀ ਲੋਕਲ ਬਾਡੀ ਨੂੰ ਲਿਖੀਆਂ ਹੋਈਆਂ, ਸਾਡੇ ਕਮਿਸ਼ਨਰ ਸੀ ਪ੍ਰਦੀਪ ਸੱਭਰਵਾਲ ਜੀ ਉਹਨਾਂ ਨੂੰ 4, ਉਸ ਤੋਂ ਪਹਿਲਾਂ ਜਿਹੜੇ ਕਮਿਸ਼ਨਰ ਸੀ ਮੈਡਮ ਬਰਾੜ ਉਹਨਾਂ ਨੂੰ, ਸਾਡੇ ਮੇਅਰ ਸਾਹਿਬ ਨੂੰ, ਹਾਊਸ ਦੇ ਵਿੱਚ ਮੈਂ ਹਾਊਸ ਦਾ ਲੀਡਰ ਹਾਂ, 5-7 ਵਾਰ ਹਾਊਸ 'ਚ ਕਹਿ ਚੁੱਕੇ ਹਾਂ, ਯੂ ਟਰਨ ਕਿਉਂ ਕਰੂੰਗਾ? ਤੁਸੀਂ ਅਕਾਲੀ ਦਲ ਨੂੰ ਅੱਜ ਰਿਪ੍ਰਜੈਂਟ ਕਰਦੇ ਹੈਗੇ ਹੋ, ਮੈਂ ਗੱਲ ਕਰ, ਮੈਨੂੰ ਯਾਦ ਆ ਗਿਆ ਗੱਲਾਂ ਗੱਲਾਂ 'ਚੋਂ, ਸਾਡੇ ਮਹਿਰੂਮ ਬਾਦਲ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਉਦੋਂ ਨੇ ਡਾਇੰਗਾਂ ਦੀ ਗੱਲ ਕੀਤੀ ਸੀ ਕਿ ਮੱਛੀਆਂ ਮਰ ਗਈਆਂ, ਮੈਂ ਬੰਦੇ ਨਹੀਂ ਮਰਨ ਦੇ ਨੇ, ਹੁਣ ਤਾਂ ਬੰਦੇ ਹੀ ਮਰਨੇ ਸ਼ੁਰੂ ਹੋ ਗਏ। ਤੁਸੀਂ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਨਹੀਂ ਦੱਸਿਆ, ਉਹ ਬਹੁਤ ਸਟਰੋਂਗ ਲੀਡਰ ਹੈ ਪੰਜਾਬ ਦੀ, ਮਤਲਬ ਜਾਨ ਹੈਗੇ। ਮੈਂ ਨਹੀਂ ਜੀ, ਮੈਂ ਕਦੇ ਸਰ ਸੁਖਬੀਰ ਸਿੰਘ ਬਾਦਲ ਨਾਲ ਕਦੇ ਇਹੋ ਜਿਹੀ ਗੱਲ ਨਹੀਂ ਕੀਤੀ, ਪਰ ਜੇ ਉਹ ਅੱਜ ਪਾਵਰ 'ਚ ਹੁੰਦੇ, ਉਹਨਾਂ ਦੀ ਸਰਕਾਰ ਹੁੰਦੀ ਆ ਸਾਡੀ 5 ਸਾਲਾਂ ਦੀ, ਕਿਉਂਕਿ ਸਾਡੀ ਤਾਂ 7 ਸਾਲਾਂ ਦੀ ਸਰਕਾਰ ਨਹੀਂ, ਇਹ 6-7 ਸਾਲਾਂ ਦੇ ਵਿੱਚ ਹੀ, 6 ਸਾਲਾਂ ਦੇ ਵਿੱਚ ਹੀ ਮੇਰਾ ਖਿਆਲ ਤਕਰੀਬਨ 10-12 ਵਾਰ ਬਿਮਾਰੀਆਂ ਪੈ ਚੁੱਕੀਆਂ ਨੇ ਸਾਡੇ, ਮੇਰੇ ਪੁਰਾਣਾ ਵਾਰਡ ਅਤੇ ਨਵਾਂ ਵਾਰਡ 29-30 ਹੈ, ਪਹਿਲਾਂ ਮੈਂ ਮਿਕਸ ਜਿਹਾ ਵਾਰਡ ਆ, ਅੱਧਾ ਮੇਰਾ ਅੱਧਾ ਉਹਦਾ, ਅੱਜ ਵੀ ਜਿਸ ਵਾਰਡ 'ਚ ਹੋਈਆਂ ਮੇਨ ਰੇਡ 'ਤੇ ਹੋਈਆਂ, ਪਰ MLA ਸਾਹਿਬ ਮੈਨੂੰ ਵਾਰ-ਵਾਰ ਪੁੱਛੀ ਜਾਣ ਵੀ ਜਸਪਾਲ ਜੀ ਇਹ ਪਾਣੀ ਕੌਣ ਸਿੱਟਦਾ, MLA ਸਾਹਿਬ ਨੂੰ ਮੈਂ ਦੱਸਿਆ, MLA ਸਾਹਿਬ ਨੇ ਮੈਨੂੰ ਕਿਹਾ ਵੀ ਮੈਨੂੰ ਦੱਸ ਦਿਓ, ਸਾਡੇ ਰਜਿੰਦਰ ਪੌਰਕਲ ਛੀਨਾ ਜੀ MLA ਨੇ ਜੀ, ਬੜਾ ਵਧੀਆ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ, ਅੱਜ ਸਵੇਰੇ ਆ ਕੇ ਆਪ ਉਹ 1.5-2 ਘੰਟੇ ਖੜ੍ਹੇ ਰਹੇ ਉੱਥੇ, ਅੱਗੇ ਵੀ ਗਏ ਨੇ, ਮੈਂ ਉਹਨਾਂ ਨੂੰ ਸਮਝਾਇਆ ਵੀ ਆਪਾਂ ਨੂੰ ਗੈਸ ਨਾ ਚੜ੍ਹ ਜਾਵੇ, ਆਪਾਂ ਵੀ ਇਨਸਾਨ ਹੀ ਹਾਂ, ਪਿੱਛੇ ਆ ਜਾਈਏ। ਉਹਨਾਂ ਦਾ ਮੈਨੂੰ 4 ਵਾਰ ਫੋਨ ਹੁਣ ਆ ਗਿਆ ਵੀ ਮੈਂ ਮੁੱਖ ਮੰਤਰੀ ਨਾਲ ਵੀ ਗੱਲ ਕਰੂੰਗੀ, ਪਰ ਮੈਂ ਤੁਹਾਨੂੰ ਪਿੱਛੇ ਨਹੀਂ ਹਟਣ ਦੂੰਗੀ, ਹੁਣ ਮੈਂ ਦੇਖਦਾ। ਮੈਂ ਤੁਹਾਡੇ ਮੀਡੀਆ ਦੱਸਤੀ ਜੀ, ਦੇਖੋ ਜੀ, ਅੱਜ ਜਦੋਂ ਸਵੇਰੇ ਗਏ ਸੰਦੀਪ ਸਰ, ਜਦੋਂ ਸਵੇਰੇ ਗਏ ਮੈਂ ਮੀਡੀਆ ਰਿਹਾ ਦੱਸਿਆ, ਉੱਥੇ ਬੱਚੇ ਦੀ ਡੈੱਡ ਬੋਡੀਆਂ ਦੇਖੀਆਂ, ਬੰਦਿਆਂ ਦੀਆਂ ਡੈੱਡ ਬੋਡੀਆਂ ਦੇਖੀਆਂ, ਮੇਰੀ ਇੱਕ ਬੇਟੀ ਜਿੰਨੀ ਏਜ ਦੀ ਲੜਕੀ ਦੀ ਡੈੱਡ ਬੋਡੀ ਦੇਖੀ, ਮਨ ਤਾਂ ਭਰਦਾ ਹੀ ਆ ਨਾ, ਮੈਂ ਵੀ ਆਖਰ ਆਫਟਰ ਆਲ ਇਨਸਾਨ ਹਾਂ, ਇਹੀ ਲੋਕ ਸਾਨੂੰ ਵੋਟਾਂ ਪਾਉਂਦੇ ਜਿਹੜੇ 30-30 ਸਾਲ ਤੋਂ ਜੇ ਅਸੀਂ ਕੌਂਸਲਰ ਬਣਦੇ ਹਾਂ। ਇਹਨਾਂ ਦੇ ਨਾਲ ਰਾਜਨੀਤੀ, ਜਿਵੇਂ ਤੁਸੀਂ ਕਹਿੰਦੇ ਹੋ ਯੂ ਟਰਨ ਮਾਰਨ ਦਾ ਸਵਾਲ ਹੀ ਨਹੀਂ, ਜੇਕਰ ਮੈਨੂੰ ਇਹੋ ਜਿਹਾ ਯੂ ਟਰਨ ਮਾਰਨਾ ਪਿਆ, ਉਸ ਦਿਨ ਮੈਂ ਰਾਜਨੀਤੀ ਛੱਡ ਦੂੰ, ਮੈਂ ਇਹੋ ਜਿਹੀ ਰਾਜਨੀਤੀ ਕਿਉਂ ਕਰਨੀ ਹੈ ਜਿਹਦੇ ਨਾਲ ਗਰੀਬ ਆਦਮੀ ਦੀ ਮੁੱਤ 'ਤੇ ਰਾਜਨੀਤੀ ਕਰਾਂਗੇ। ਸੋ ਤੁਸੀਂ ਹੁਣ ਇਸ ਲੜਾਈ ਨੂੰ ਅਸੀਂ ਤੁਹਾਡੇ ਸਾਥ, ਤੁਹਾਡਾ ਸਾਥ ਦੇਵਾਂਗੇ, ਕਿੱਥੇ ਤੱਕ ਲੈ ਕੇ ਜਾਓਗੇ? ਤੁਸੀਂ ਮੈਨੂੰ ਸਾਥ ਦਿਓ, ਜੇ ਤੁਸੀਂ ਮੈਨੂੰ ਕਹੋਗੇ ਮੈਂ ਪ੍ਰਧਾਨ ਮੰਤਰੀ ਦੇ ਗੋਡਿਆਂ 'ਚ ਵੀ ਜਾ ਕੇ ਬੈਠੂੰਗਾ, ਪਰ ਅੱਜ ਦੀਆਂ ਜਿਹੜੀਆਂ ਮੌਤਾਂ ਦੇਖੀਆਂ ਇਹ ਮੈਂ ਤੁਹਾਨੂੰ ਮੀਡੀਆ ਦੇ ਰਾਹੀਂ ਦੱਸ ਰਿਹਾ, ਜਸਪਾਲ ਸਿੰਘ ਗਿਆਸਪੁਰਾ ਇਹਨੂੰ ਛੱਡੂਗਾ ਨਹੀਂ ਕਦੇ, ਮੈਂ ਇਹਨੂੰ ਧੁਰ ਤੱਕ ਲੈ ਕੇ ਜਾਊਂਗਾ ਔਰ ਐਂਡ ਤੱਕ ਲੈ ਕੇ ਜਾਊਂਗਾ। ਪਹਿਲਾਂ ਤਾਂ ਬਿਮਾਰੀ ਆਉਂਦੀ ਸੀ, ਸ਼ਾਂਤੀ ਨਗਰ 'ਚ ਆ ਗਈ, ਗੰਦਾ ਪਾਣੀ ਆ ਗਿਆ, ਅੱਜ ਜੋ ਬੱਚੇ ਛੋਟੇ ਛੋਟੇ 3
अज जे प्रशासन भगवंत मान जी साथ देण इन्हां नूं सलाखां दे पिछे कल्ला मैं ही पंचा दूंगा, किसी की लोड़ नहीं, पिछे नहीं हटदा, चाहे राजनीति लड़ा चाहे चोण लड़ा ना लड़ा जो मर्जी ये कर लैन, ना मैं बिका ना मैनूं बिकण की लोड़ आ, मैं पिछे नहीं हटना, मैं फैक्ट्री वाले नंगा करूँगा, जेडे टैंकर बिच लिया के गंदा पानी जिन्हां ने सिटते रहे, जिन्हां ने साडे गरीब बच्चे मरदे सी अज मरे ने, कुछ डायरिया ने मरदे सी अज शरेआम गैस ना मर गए। ये बहुत बड़ा सरगना है, इन्हों हाथ पाना साढ़े सारे राजनीतिक, मेरी गुरप्रीत गोगी एम एल ए जी ने भी गल, उन्होंने भी कहा मैं गोगी सरगना हाथ पाओ डाइंग वाले, आप इन्हों थोड़ा कहने फैक्ट्रिया ना चलाओ, मेरे है ही फैक्ट्रिया ने, फैक्ट्रिया चला पर गरीब गरीबों की मौत के ना खेड सिस्टम अपना। सो दोस्तों ये जसपाल सिंह ग्यासपुरा जो जिन्होंने सीधे सीधे आरोप लगा दिते है इस पूरे मामले के, जिन्हों की एक गैस किया जा रहा है कि एक कोल्ड स्टोरेज की गैस लीक का मामला दसया जा रहा है, उससे सीधे आरोप लगा दिते, चैलेंज कर दिता, पूरा प्रशासन चैलेंज करता है और सीधे सीधे तौर पर इन्होंने दसिया कि 5 सालों तो लगातार हाउस रौला पा रहे ने, ता भी जिहड़ी है सरकारां जाग नहीं रही ने, निगम कमिश्नर तो लैके अज जिहड़े काउंसलर हैगे आ या होर जिहड़े इन्हां दे सहयोगी MLAs है सबनों इन्हां ने खुद इस मामले दे विच जानकारी दित्ती और सरेआम सीधा सीधा मोर्चा खोल दिता है उस नैक्सस के खिलाफ जिहड़ा कि जिहड़ा जहरीला पानी नू सिवरे च सुट रहा है और लोगों की जाना नाल खिलवाड़ कर रहा है। इस मामले होर भी अपडेट जरूर देवांगे, देखते रहो, बने रहो। जन हितैषी धन्यवाद, नमस्कार, सत श्री अकाल, आदाब। लुधियाना शहर के एतवार की सवेर बड़ी ही एक मंदभागी सवेर बन के आई, जिस दे विच कई परिवार के जी जिहड़े अख खोलते ही इस दुनिया नू अलविदा कह गए, जबकि ओ जियां दा कोई कसूर ही नहीं सी। इह जे परिवार सीगे कि जिहड़े एक नवी सवेर की उड़ीक निकले, पर हालात ये हुए कि उन्होंने नहीं पता सी कि कुछ ही समा दे विच वो इस दुनिया नू अलविदा कह जाएंगे। तो सब तो वड्डी गल इन्नी मंदभागी गल कि उस दे विच वड्डे ही नहीं, कई निक्के निक्के न्याणे भी सीगे। इस सारी घटना लुधियाना दे ग्यासपुरा वार्ड नंबर 30 दे विच हुई। ग्यासपुरा जिहड़ा